ਹਾਂਜੀ ਦੋਸਤੋ, ਤੁਹਾਡੇ ਵਿੱਚੋਂ ਹੀ ਕਿਸੇ ਨੇ ਕਮੈਂਟ ਕੀਤਾ ਸੀ ਕਿ ਫੋਟੋ ਐਡੀਟਿੰਗ ਬਾਰੇ ਵੀ ਸਿਖਾਇਆ ਜਾਵੇ, ਤਾਂ ਕਰਕੇ ਆਪਾਂ ਫੋਟੋ ਐਡੀਟਿੰਗ ਦਾ ਅੱਜ ਪਹਿਲਾ ਸਟੈਪ ਲੈ ਕੇ ਆ ਚੁੱਕੇ ਹਾਂ। ਹਾਂਜੀ, ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਦੱਸੂੰਗਾ ਟੌਪ 3 ਬੈਸਟ ਫੋਟੋ ਐਡੀਟਿੰਗ ਐਪ। ਅੱਜ ਫਿਰ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ, ਪਰ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦੇਵਾਂ, ਮੇਰਾ ਨਾਮ ਹੈ ਸਰਜੀਤ ਸਿੰਘ ਤੇ ਤੁਸੀਂ ਦੇਖ ਰਹੇ ਹੋ ਰੀਅਲ ਸੁਖੀ YouTube ਚੈਨਲ। ਹਾਂਜੀ ਦੋਸਤੋ, ਫੋਟੋ ਐਡੀਟਿੰਗ ਲਈ ਜਿਹੜਾ ਐਪ ਆਪਾਂ 3rd ਨੰਬਰ ਤੇ ਰੱਖਿਆ ਉਸ ਦਾ ਨਾਮ ਹੈ Adobe Photoshop Lightroom। ਇਸ ਐਪ ਦੀ ਮਦਦ ਨਾਲ ਯਾਰ ਤੁਸੀਂ ਬਹੁਤ ਵਧੀਆ ਕਲਰ ਬਲੀਡਿੰਗ ਕਰ ਸਕਦੇ ਹੋ। ਬਹੁਤ ਬੈਸਟ ਐਪ ਹੈ ਇਹ। ਜਿਹੜੀਆਂ ਵੀ ਮੈਂ ਤੁਹਾਨੂੰ ਚੀਜ਼ਾਂ ਦੱਸਦਾ ਯਾਰ ਉਹ ਬੈਸਟ ਹੀ ਹੁੰਦੀਆਂ ਨੇ, ਕਿਉਂਕਿ ਖਰਾਬ ਐਕਸਪੀਰੀਅੰਸ ਆਪਾਂ ਦੇਣਾ ਹੀ ਨਹੀਂ ਤੁਹਾਨੂੰ। ਬਾਕੀ ਮੈਂ ਤੁਹਾਨੂੰ ਦਿਖਾ ਵੀ ਦਿੰਦਾ, ਆਹ ਫੋਟੋ ਅਸੀਂ ਲਾਈਟਰੂਮ 'ਚੋਂ ਐਡਿਟ ਕਰੀ ਹੋਈ ਆ। ਆਹ ਫੋਟੋ ਪਹਿਲਾਂ ਵਾਲੀ ਸੀ ਤੇ ਉਸ ਤੋਂ ਬਾਅਦ ਐਡਿਟ ਕਰਕੇ ਇਹਨੂੰ ਅਸੀਂ ਇਹੋ ਜਿਹਾ ਬਣਾ ਦਿੱਤਾ। ਤੇ ਹੁਣ ਗੱਲ ਕਰਦੇ ਆਪਾਂ ਐਪ ਨੰਬਰ 2 ਦੀ। ਦੂਜੇ ਨੰਬਰ ਵਾਲੇ ਐਪ ਦਾ ਨਾਮ ਆ ਪਿਕਸਲ ਲੈਬ। ਇਸ ਐਪ ਦੀ ਮਦਦ ਨਾਲ ਤੁਸੀਂ ਬਹੁਤ ਸੋਹਣੇ ਥੰਬਨੇਲਸ ਬਣਾ ਸਕਦੇ ਹੋ, ਜਿੱਦਾਂ ਕਿ ਮੇਰੇ ਸਾਰੇ ਥੰਬਨੇਲ ਇਸੇ ਐਪ 'ਚੋਂ ਬਣਾਏ ਹੁੰਦੇ ਆ। ਬਾਕੀ ਜੇ ਗੱਲ ਕਰੀਏ ਆਪਾਂ ਫੋਟੋ ਐਡੀਟਿੰਗ ਦੀ, ਯਾਰ ਫੋਟੋ ਐਡੀਟਿੰਗ ਇਹਦੇ ਵਿੱਚ ਹੋ ਤਾਂ ਜਾਂਦੀ ਹੈ ਪਰ ਉਨੀ ਬੈਸਟ ਨਹੀਂ ਹੁੰਦੀ। ਪਰ ਜੇਕਰ ਤੁਸੀਂ ਥੰਬਨੇਲ ਬਣਾਉਣਾ ਜਾਂ ਤੁਸੀਂ ਬਣਾਉਣਾ ਪੋਸਟਰ, ਫਿਰ ਤੁਹਾਡੇ ਲਈ ਬਹੁਤ ਬੈਸਟ ਐਪ ਹੈ ਇਹ, ਕਿਉਂਕਿ ਇਹਦੇ ਵਰਗਾ ਐਪ ਹੀ ਹੈ ਨਹੀਂ ਕੋਈ ਇੰਨੇ ਵਧੀਆ ਥੰਬਨੇਲ ਬਣਾਉਂਦਾ ਇਹ। ਤੇ ਹੁਣ ਗੱਲ ਕਰਦੇ ਆਪਾਂ ਨੰਬਰ 1 ਐਪ ਦੀ। ਜਿਹੜਾ ਐਪ ਆਪਾਂ ਨੰਬਰ 1 ਤੇ ਰੱਖਿਆ ਉਸ ਦਾ ਨਾਮ ਹੈ ਪਿਕਸ ਆਰਟ। ਇਸ ਨਾਲ ਤੁਸੀਂ ਫੋਟੋ ਐਡੀਟਿੰਗ ਬਹੁਤ ਵਧੀਆ ਤਰੀਕੇ ਨਾਲ ਕਰ ਸਕਦੇ ਹੋ। ਤੇ ਤੁਸੀਂ ਆਹ ਦੇਖ ਸਕਦੇ ਹੋ, ਜਿਹੜੀ ਫੋਟੋ ਤੁਹਾਨੂੰ ਦਿਖਾਈ ਜਾ ਰਹੀ ਹੈ ਨਾ ਸਕਰੀਨ ਤੇ, ਇਹ ਫੋਟੋ ਮੈਂ ਇਸੇ ਐਪ 'ਚੋਂ ਬਣਾਈ ਹੋਈ ਹੈ। ਤੇ ਆਪਣੀ ਰੀਅਲ ਸੁਖੀ ਚੈਨਲ ਦੀ ਆਰਟ ਬਣਾਈ ਹੋਈ ਹੈ ਜਿਹੜੀ, ਉਹਦਾ ਵੀ ਤੁਹਾਨੂੰ ਇੱਥੇ ਫੋਟੋ ਤਾਂ ਮਿਲ ਜੂਗੀ, ਉਹ ਵੀ ਆਪਾਂ ਇਸੇ ਐਪ 'ਚੋਂ ਡਿਜ਼ਾਈਨ ਕੀਤੀ ਹੋਈ ਹੈ। ਵੈਸੇ ਤਾਂ ਯਾਰ ਪਲੇ ਸਟੋਰ ਤੇ ਹੋਣਗੇ ਇਦੋਂ ਵਧੀਆ ਐਡੀਟਿੰਗ ਕਰਨ ਵਾਲੇ ਐਪ ਵੀ ਹੋ ਸਕਦੇ ਆ, ਪਰ ਪੱਕਾ ਨਹੀਂ ਪਤਾ ਮੈਨੂੰ। ਪਰ ਮੈਂ ਤੁਹਾਨੂੰ ਉਹੀ ਐਪ ਸੁਜੈਸਟ ਕਰਦਾ ਹੁੰਦਾ ਜਿਹੜੇ ਮੈਂ ਖੁਦ ਵਰਤੇ ਹੁਣ। ਤੇ ਜੇ ਤੁਸੀਂ ਚਾਹੋ ਤਾਂ ਇਹਨਾਂ 3 ਐਪ ਦੀ ਮੈਂ ਤੁਹਾਨੂੰ ਟਿਊਟੋਰੀਅਲ ਵੀ ਬਣਾ ਕੇ ਦੇ ਦੂੰਗਾ, ਪਰ ਕਮੈਂਟ ਕਰੋ ਜ਼ਰੂਰ। ਤੁਸੀਂ ਕਮੈਂਟ ਤਾਂ ਕਰੋ ਯਾਰ, ਵੀਡੀਓ ਤਾਂ ਤੁਹਾਡੇ ਲਈ ਆਪੇ ਬਣਾ ਦੇਣੀ ਆ। ਬਾਕੀ ਮਿਲਦੇ ਆ ਕਿਸੇ ਨੈਕਸਟ ਵੀਡੀਓ ਵਿੱਚ, ਉਦੋਂ ਤੱਕ ਦੇ ਲਈ ਥੈਂਕ ਯੂ, ਟੇਕ ਕੇਅਰ ਐਂਡ ਆਈ ਲਵ ਯੂ।